ਇਹਨਾਂ ਕੋਲ ਆਪ ਤੇ ਬਿਨਾ ਸਾਰਿਆਂ ਨਾਲ ਨਫ਼ਰਤ ਹੈ, ਦੇਖੋ ਹੋਰ ਕੁਛ ਵੀ ਨੀ, ਨਫ਼ਰਤ ਹੀ ਬਣਦਾ ਆਪਣੇ ਖਵਾਜੀ ਨੂੰ, ਨਫ਼ਰਤ ਬਣਦਾ ਹੋਰ ਕੀ ਹੈ, ਦੇਖੋ ਆਹ ਪੈਸੇ ਦੇ ਫਿਰ ਨਫ਼ਰਤ ਹੈ ਨੀ, ਪੈਸੇ ਦੇ ਦੇ ਉਹਦੇ ਨਾਲ ਨਫ਼ਰਤ ਨੀ ਹੈ, ਜਿਹੜਾ ਜੇ ਦਿੰਦਾ ਨੀ ਕੋ ਫਿਰ ਨਫ਼ਰਤ ਹੈ। ਮੱਕੜ ਦਾ ਇਸ਼ਤਿਹਾਰ ਲਾ ਦੂਗਾ, ਰੋਜ਼ ਲਾਈ ਜਾਓ ਕੋਈ ਪੈਸੇ ਦੇਈ ਜਾਓ, ਫਿਰ ਮੱਕੜ ਠੀਕ ਹੈ, ਫਿਰ ਬਾਦਲ ਵੀ ਠੀਕ ਹੈ, ਰੋਜ਼ ਲੱਖ ਰੁਪਈਆ ਦੇਈ ਜਾਵੇ ਬਾਦਲ, ਇਸ਼ਤਿਹਾਰ ਲਾਈ ਜਾਊਗਾ, ਗੁਣ ਗਾਇਨ ਬਾਦਲ ਤੱਕ ਨਹੀਂ ਜਾਊਗਾ, ਫਿਰ ਬਾਦਲ ਠੀਕ ਹੈ, ਉਹ ਬਾਦਲ ਮਾੜਾ, ਸਾਰੇ ਹੀ ਮਾੜੇ ਨੇ ਜਿਹੜਾ ਦਿੰਦਾ ਨੀ ਕੁਛ, ਸਾਰੇ ਸਿੱਖਾਂ ਦੇ ਖਿਲਾਫ਼ ਲਿਖਦਾ ਰਿਹਾ, ਮੇਰੇ ਕੋਲ ਇਹਦੇ ਪਏ ਨੇ, ਸਿੱਖ ਤਾਂ ਜੀ ਸਾਧਾ ਨੂੰ ਦਿੰਦੇ ਨੇ, ਅਖਬਾਰ ਨੂੰ ਕੋਈ ਦਿੰਦਾ ਹੀ ਨੀ, ਸਿੱਖ ਆਏ ਨੇ, ਸਿੱਖ ਸਾਰਿਆਂ ਨੇ ਦਿੰਦਾ ਕਰਦਾ ਰਿਹਾ, ਸਿੱਖਾਂ ਦੇ ਹੁਣ ਜਾਵਾਂਗੇ, ਸਿੱਖਾਂ ਦਾ ਲੀਡਰ ਬਣ ਜਾ, ਤੈਨੂੰ ਕੌਣ ਲੀਡਰ ਬਣ ਲੂਗਾ, ਦੋ ਗੱਲਾਂ ਹੋਣੇ ਨੇ, ਲੈਟਰ ਮੇਰੇ ਕੋਲ ਪਏ ਜੇ ਪੈਸੇ ਮੰਗਦਾ ਰਿਹਾ ਫ੍ਰੀ ਚ ਪਹਿਲਾਂ, ਔਰ ਕਰਜ਼ਾ ਤਾਂ ਬਾਅਦ ਚ ਲੈਣ ਲੱਗਿਆ ਜਾਂ ਦਿੱਤਾ ਹੀ ਨੀ ਕਿਸੇ ਨੂੰ ਕੁਛ, ਰੋਜ਼ ਚਿੱਠੀ ਆ ਜਾਂਦੀ ਸੀ ਪੈਸੇ ਤੋਂ, ਪੈਸਿਆਂ ਦੀ ਸਾਰੇ ਪਿੱਛੇ ਹਟ ਗਏ ਤੇ, ਉਹ ਇਹਨਾਂ ਦਾ ਮੰਗਤਾ ਵੀ ਨਹੀਂ ਕਰਦਾ ਗੱਲਾਂ ਜਿਹੜੀਆਂ ਇਹਨੇ ਕੀਤੀਆਂ ਨੇ, ਸ਼ਰਮ ਲਾ ਦਿੱਤੀ ਬਿਲਕੁਲ, ਪੁੱਤਰ ਪੋਤਰ ਹੋਏ ਆਏ, ਉਹਨਾਂ ਦੇ ਪੁੱਤ ਪੋਤੇ ਹੁੰਦੇ ਚਲੇ ਆਏ ਨੇ, ਤੇ ਸੋਢੀ ਸਭ ਜਗਤ ਕਹਾ, ਉਹ ਸੋਢੀ ਕਹਾ ਨੇ ਜਗਤ ਦੇ ਵਿੱਚ, ਜਿਹੜੀ ਸਨੌਂਡੀਆਂ ਦੀ ਔਲਾਦ ਹੋਈ ਨਾ, ਸਨੌਂਡੀਆਂ ਦੀ ਜਿਹੜੇ ਉਹਨਾਂ ਦੀ ਔਲਾਦ ਚਲੀ ਆਈ, ਉਹ ਸੋਢੀ ਕਹਾਏ ਨੇ ਜਗਤ ਵਿੱਚ, ਜਗ ਮੈਂ ਅਧਿਕ ਸੁਭਾਏ ਪ੍ਰਸਿੱਧਾ, ਬੜੇ ਜਗ ਦੇ ਵਿੱਚ ਉਹਨਾਂ ਦੀ ਪ੍ਰਸਿੱਧੀ ਹੋਈ ਹੈ, ਸੋਢੀ ਹੋਣਾ ਹੈਗਾ ਨਾ ਸਾਡੇ, ਆ ਜਿਹੜੀ ਸੋਢੀ ਨੇ ਇਹ ਉਦੋਂ ਤੇ ਆਏ ਨੇ, ਸੋਢੀਆਂ ਨੂੰ ਤਾਂ ਇਤਰਾਜ ਹੈ ਨੀ ਇਸ ਗੱਲ ਦਾ, ਤੂੰ ਕੌਣ ਉਹਨੇ ਇਤਰਾਜ ਕਰਨ ਵਾਲਾ ਬਈ, ਇਤਰਾਜ ਕਰਨ ਇਸ ਗੱਲ ਤੇ ਸੋਢੀ ਕਰਨ ਵੀ ਸਾਨੂੰ ਜੀ ਗਲਤ ਲਿਖੇ, ਤੂੰ ਮਾਮਾ ਲੱਗਦਾ, ਤੂੰ ਕੌਣ ਹੁੰਦਾ, ਜਾਂ ਤਾਂ ਇਹ ਕਹਿੰਦਾ ਵੀ ਮੈਂ ਸੋਢੀਆਂ ਦੇ ਸੂਰਜਵੰਸ਼ੀ, ਸੋਢੀ ਕਹਿਣਾ ਸੀ ਸੂਰਜਵੰਸ਼ੀ ਨੀ ਚੰਦਰਵੰਸ਼ੀ ਨੀ, ਆਦਰੀ ਤੂੰ ਕੌਣ ਹੁੰਦਾ ਕਹਿਣ ਵਾਲਾ, ਉਹ ਤਾਂ ਮੰਨਦੇ ਨੇ, ਉਹ ਤਾਂ ਮੰਨਦੇ ਨੇ, ਤੂੰ ਕੌਣ ਹੁੰਦਾ ਕਹਿਣ ਵਾਲਾ, ਸੋਢੀ ਕਹਿਣਾ ਵੀ ਇਹ ਗੱਲ ਸਾਡੇ ਵਾਸਤੇ ਗਲਤ ਲਿਖੀ ਹੋਈ ਹੈ, ਰਾਮ ਚੰਦਰ ਹੈ ਜਿਹਨੂੰ ਪੂਜਦੇ ਨੇ, ਉਹਦੀ ਔਲਾਦ ਹੈ, ਉਹਦੀ ਔਲਾਦ ਇੱਜ਼ਤ, ਹਿੰਦੂਆਂ ਖਾਤਰ ਵੀ ਪੂਜਨੀਕ ਹੈ ਔਲਾਦ, ਹਿੰਦੂਆਂ ਵਾਸਤੇ ਵੀ ਪੂਜਨੀਕ ਹੈ, ਜੇ ਹਿੰਦੂਆਂ ਵਾਸਤੇ ਪੂਜਨੀਕ ਨੇ ਤਾਂ ਉਹ ਹਿੰਦੂ ਵੀ ਬਸ ਫਿਰ ਰਾਮ ਚੰਦਰ ਨੂੰ ਨੀ ਪੂਜਦੇ, ਉਹ ਫਿਰ ਪਹਾੜੀ ਨੇ ਢੋਗੀ ਨੇ ਬਈ, ਉਹਨਾਂ ਦੇ ਜਿਹਨੂੰ ਉਹ ਰੱਬ ਮੰਨਦੇ ਨੇ ਉਹਦੀ ਔਲਾਦ ਹੈ, ਉਹਨਾਂ ਵਾਸਤੇ ਪੂਜਨੀਕ ਹੈ ਨੀ ਉਹ, ਤਾਂ ਫਿਰ ਅੰਦਰੋਂ ਰਾਮ ਚੰਦਰ ਨੂੰ ਨੀ ਮੰਨਦੇ ਉਹ, ਪਤਾ ਨੀ ਕਿਉਂ ਮੰਨਦੇ ਨੇ, ਉਹਨਾਂ ਦੇ ਮੰਨਣ ਤੇ ਵੀ ਸਾਨੂੰ ਸ਼ੰਕਾ ਹੈ ਰਾਮ ਚੰਦਰ ਨੂੰ, ਤੇ ਉਹ ਆਪਣੇ ਪੂਰਵਜਾਂ ਨੂੰ ਛੱਡ ਗਏ ਤੇਰੇ ਮਗਰ ਲੱਗ ਜਾਣ, ਤੂੰ ਦੱਸ ਵੀ ਸੋਢੀ ਕਿੱਥੋਂ ਆਏ ਨੇ, ਦਿਨ ਦਿਨ ਤਿਨਕੇ ਧਨ ਕੀ ਵਿਰਧਾ, ਦਿਨ ਬਲ ਦਿਨ ਉਹਨਾਂ ਦੇ ਬੜੀ ਧਨ ਦੀ ਵਿਰਧੀ ਹੋਈ, ਪ੍ਰੋਸਪੈਕਟ ਵਧੀ, ਧਨਵਾਨ ਹੁੰਦੇ ਚਲੇ ਗਏ ਦਿਨ ਦਿਨ, ਰਾਜ ਕਰਤ ਪਏ ਵਿਵਿਧ ਪ੍ਰਕਾਰਾ, ਵਿਵਿਧ ਪ੍ਰਕਾਰ ਨਾਲ ਰਾਜ ਕਰਦੇ ਰਹੇ ਉਹ, ਦੇਸ ਦੇਸ ਕੇ ਜੀਤ ਨਿਰਪਾਰਾ, ਦੇਸ ਦੇਸ ਦੇ ਆਲੇ ਦੁਆਲੇ ਦੇ ਸਭ ਰਾਜੇ ਜਿੱਤ ਲਏ, ਕਿੱਥੇ ਜੰਮੇ ਸੀ ਜਾ ਕੇ, ਜਿੱਥੇ ਗਏ ਸੀ ਨਾ ਆਪਣਾ ਸ਼ਹਿਰ ਛੱਡ ਕੇ ਸਨੌੜ ਦੇਸ ਵਿੱਚ, ਅਸਲ ਸਨੌੜ ਦੇਸ ਵਿੱਚ ਇਹਨਾਂ ਦੇ ਨਾਨਕੇ ਸੀ, ਉੱਥੇ ਤਾਂ ਨਾਨਕੇ ਹੀ ਸੀ ਨਾ, ਇਹਨਾਂ ਦੀ ਮਾਂ ਖੱਲੀ ਉਹ ਸੀ, ਭਾਈ ਹੈ ਨੀ ਸੀ, ਨਾਨਕੇ ਘਰ ਰਹਿੰਦੇ ਸੀ ਇਹ, ਉੱਥੇ ਉੱਥੇ ਕੰਮ ਵੱਧ ਗਿਆ, ਦੇਖੋ ਨਾ ਖੇਡ ਹੈ ਪਰਮੇਸ਼ਰ ਦੀ, ਧਨ ਕੀ ਵਿਰਧਾ, ਆਲੇ ਦੁਆਲੇ ਰਿਆਸਤਾਂ ਹੋਰ ਜਿੱਤ ਲਈਆਂ, ਤਕੜੇ ਹੋ ਗਏ, ਜਹਾਂ ਤਹਾਂ ਤੈਂ ਧਰਮ ਚਲਾਇਓ, ਪਰ ਕਾਲ ਜ਼ਰੂਰ ਕੀਤੀ ਉਹਨਾਂ ਨੇ, ਜਿੱਥੇ ਵੀ ਗਏ ਨੇ ਜਿੱਥੇ ਧਰਮ ਚਲਾਇਆ, ਅਪਰਾਧ ਉਹ ਨੀ ਕੀਤਾ, ਜਾਤ ਨੀ ਕੀਤੀ, ਪਬਲਿਕ ਨੂੰ ਖੁਸ਼ ਕੀਤਾ, ਪਬਲਿਕ ਨੂੰ ਸੁੱਖ ਸ਼ਾਂਤੀ ਦਿੱਤੀ ਹੈ, ਪਹਿਲੇ ਰਾਜੇ ਨੂੰ ਵਧੀਆ ਸਹੂਲਤਾਂ ਦਿੱਤੀਆਂ, ਪਬਲਿਕ ਨੂੰ ਰਾਜੇ ਨਾਲ ਵੀ ਜ਼ੁਲਮ ਨਹੀਂ ਕੀਤਾ, ਇਹਦੇ ਵਿੱਚ ਇਹ ਗੱਲ ਆਉਂਦੀ ਹੈ, ਜਹਾਂ ਤਾਂ ਇੱਥੇ ਧਰਮ ਚਲਾਓ, ਰਾਜੇ ਨੂੰ ਵੀ ਕਿਹਾ ਵੀ ਦੇਖ ਤੂੰ ਜਿਵੇਂ ਐਸ਼ ਕਰਦਾ ਤਾਂ ਕਰ, ਪਰ ਧਰਮ ਚਲਾਉਣ ਦੇ ਦੁਨੀਆਂ ਨੂੰ ਸੁੱਖ, ਉਹਦੇ ਸਹਿਯੋਗ ਨਾਲ ਸੁੱਖ ਚਲਾਇਆ, ਉਹ ਰਾਜੇ ਦੇ ਵੀ ਸਹਿਯੋਗ ਲਿਆ,
ਉਹਨੂੰ ਆਪਣੇ ਅੰਡਰ ਕਰ ਲਿਆ, ਰਾਜ ਨੂੰ ਅੰਡਰ ਕਰ ਲਿਆ, ਅੰਡਰ ਕਰਕੇ ਰਾਜ ਉਸੇ ਤੇ ਕਰਾਇਆ, ਕਰਾਇਆ ਰਾਜ, ਵਧੀਆ ਰਾਜ ਕਰ। ਅਤਰ ਪੱਤਰ ਕਹਿ ਸੀ ਸੁਟਰਾਇਓ, ਜਿਹੜੇ ਉਹਦੇ ਬਾਗੀ ਸੀ ਇਹਨਾਂ ਤੇ ਜਿਹੜੇ ਨਹੀਂ ਸੀ ਮੰਨਦੇ ਉਹਨਾਂ ਦੇ ਸਿਰ ਝਾੜਤੇ, ਫਿਰ ਸੀ ਸੁਟਰਾਇਓ, ਉਹਨਾਂ ਦੇ ਸਿਰ ਝਾੜਤੇ, ਟਰਾਇਓ ਉਹਨਾਂ ਝਾੜਤੇ, ਜਾਂ ਤਾਂ ਨੀਵੇ ਕਰਦੇ ਅਵੜਤੇ। ਰਾਜ ਸੂ ਬਹੁ ਬਾਰਨ ਕੀਏ, ਰਾਜਸੂ ਜਾਂ ਕੀਤੇ ਕਈ ਵਾਰ, ਬਹੁ ਬਾਰਨ ਕੀਏ ਕਈ ਵਾਰ ਰਾਜਸੂ ਜਾਂ ਕੀਤੇ, ਜੀਤ ਜੀਤ ਦੇ ਦੇਸ਼ੇ ਸਵਰ ਲੀਏ, ਨੇੜੇ ਨੇੜੇ ਦੇ ਰਾਜੇ ਸਾਰੇ ਜਿੱਤ ਲੇ, ਦੇਸਾਂ ਦੇਸਾਂ ਦੇ ਰਾਜੇ ਸਭ ਜਿੱਤ ਲੇ, ਬਾਜ ਮੇਦ ਬਹੁ ਬਾਰਨ ਕਰੇ, ਬਾਜ ਮੇਦ ਕਹਿੰਦੇ ਨੇ ਐਸੇ ਮੇਦ ਅੰਗ ਨੂੰ, ਬਾਜ ਘੋੜੇ ਨੂੰ ਕਹਿੰਦੇ ਨੇ, ਕਈ ਵਾਰ ਬਾਜਵੇ ਦੇ ਅੱਖ ਕੀਤੇ, ਅਸ਼ਮੇ ਦੇ ਅੱਖ ਕੀਤੇ, ਘੋੜੇ ਛੱਡੇ, ਸਕਲ ਕਲੂਖ ਨਿਜ ਕੁਲ ਕੇ ਹਰੇ, ਜਿਹੜੇ ਨਿਜ ਕੁਲ ਦੇ ਉੱਤੇ ਕਲੂਖ ਲੱਗੇ ਹੋਏ, ਕਲੂਖ ਕੀ ਸੀ, ਭੱਜ ਕੇ ਆਏ ਹੋਏ ਨੇ, ਹਾਰ ਕੇ ਆਏ ਹੋਏ ਨੇ, ਹਾਰ ਕੇ ਚਲਾਏ ਜਾਣਾ, ਕਲੰਕ ਲੱਗ ਜਾਂਦਾ ਨਾ, ਕਾਲਖ ਲੱਗੀ ਹੋਈ, ਕਾਲਖ ਲੱਗੀ ਸਭ ਲਾਤੀ, ਰੋਹਰ ਬੰਸ ਮੈਂ ਬੜੋ ਵਿਖਾਦਾ, ਫਿਰ ਬੰਸ ਦੇ ਵਿੱਚ ਵਿਖਾਦ ਪੈਦਾ ਹੋ ਗਿਆ, ਮੇਟ ਨਾ ਸਕਾ ਕਉ ਤਹ ਸਾਦਾ, ਬਸ ਐਸਾ ਹੋਇਆ ਮੇਟ ਨੀ ਕੋਈ ਸਕਿਆ, ਇੰਨਾ ਵਿਖਾਦ ਵਧ ਗਿਆ, ਬੰਸ ਦੇ ਵਿੱਚ ਕਿਵੇਂ ਵਿਖਾਦ ਵਧਿਆ, ਵਿਚੜੇ ਵੀਰ ਬਣੈਤ ਅਖੰਡਲ, ਬਸ ਜਿਹੜੇ ਵੀਰ ਸੀਗੇ ਨਾ ਉਹ ਉਹਨਾਂ ਦੇ ਚ ਮੱਤ ਭੇਦ ਫੁੱਟ ਪੈਦਾ ਹੋ ਗਈ, ਅਖੰਡਲ ਬੜੇ ਬੜੇ ਯੋਧੇ ਜਿਹੜੇ ਸੀ ਨਾ ਉਹ ਆਪਸੀ ਵਿੱਚ ਭਿੜ ਗਏ, ਗਏ ਗਏ ਚਲੇ ਭਿੰਨ ਰਣ ਮੰਡਲ, ਚੱਕ ਕੇ ਆਪਸ ਵਿੱਚ ਭਿੜਨ ਨੂੰ ਤਿਆਰ ਹੋ ਗਏ, ਧਨ ਅਰ ਭੂਮ ਪੁਰਾਤਨ ਬੈਰਾ, ਧਨ ਅਰ ਭੂਮ ਪੁਰਾਤਨ ਬੈਰਾ, ਜਿਨਕਾ ਬੈਰ ਆਦਮੀ ਦਾ ਨਹੀਂ ਹੈ, ਧਨ ਦਾ ਬੈਰ ਹੈ ਜਾਂ ਭੂਮ ਦਾ ਬੈਰ ਹੈ, ਦੋ ਚੀਜ਼ਾਂ ਕਾਰਨ ਬਣੀਆਂ, ਧਨ ਔਰ ਦੇਖੋ ਤੀਜੀ ਚੀਜ਼ ਕੱਢ ਦਿੱਤੀ ਇੱਥੇ, ਜੇ ਕੋਈ ਸੰਸਾਰੀ ਆਦਮੀ ਲਿਖਦਾ ਪੰਡਿਤ ਲਿਖਦਾ, ਪੰਡਿਤ ਨੇ ਤਿੰਨ ਚੀਜ਼ਾਂ ਐਡ ਕੀਤੀਆਂ ਹੋਈਆਂ ਨੇ, ਜਰ ਜੋਰੋ ਜ਼ਮੀਨ, ਸੰਸਾਰ ਦੇ ਵਿੱਚ ਤਿੰਨ ਕਾਰਨ ਨੇ, ਇੱਥੇ ਧਨ ਔਰ ਭੂਮ ਹੈ ਜੋਰੋ ਕੱਢੀ ਹੋਈ ਹੈ ਪਿੱਛੋਂ, ਇੱਥੋਂ ਹੀ ਸਾਬਤ ਹੁੰਦਾ ਵੀ ਸੰਸਾਰੀ ਆਦਮੀ ਦੀ ਗੱਲ ਨਹੀਂ ਲਿਖੀ ਹੋਈ ਹੈ, ਪੈਰ ਪੈਰ ਤੇ ਐਸਾ ਕੋਈ ਛੱਡਿਆ ਹੋਇਆ ਨਾ, ਕਹਿੰਦੇ ਜਾਂ ਸੀਧਾ ਤੁਰੀ ਜਾਂਦੀ ਸੀ, ਪੈਰ ਪੈਰ ਤੇ ਕੋਈ ਚੀਜ਼ ਸਿੱਟੀ ਜਾਂਦੀ ਸੀ ਨਿਸ਼ਾਨੀ ਆਪਣੀ, ਇਹ ਨਿਸ਼ਾਨੀਆਂ ਸਿੱਟ ਗਏ, ਦਸਮ ਪਾਤਸ਼ਾਹ ਪੈਰ ਪੈਰ ਤੇ ਮੇਰੇ ਲਿਖਿਆ ਹੋਇਆ, ਪੈਰ ਪੈਰ ਤੇ ਨਿਸ਼ਾਨੀ ਸਿੱਟੀ ਜਾਂਦੇ, ਬੁੱਝਣ ਵਾਲੇ ਬੁੱਝੀ ਜਾਂਦੇ ਨੇ, ਮੋਤੀ ਮਾਰ ਕਿਤੇ ਵਿੱਚ ਬਖੇਰੀ ਜਾਂਦੇ ਨੇ ਵੀ ਆਹ ਲਾਈਨ ਜਾਂਦੀ ਹੈ, ਤੀਜੀ ਗੱਲ ਕਿਉਂ ਛੱਡਤੀ, ਇਹ ਤਾਂ ਹੁਣ ਉਹ ਸਮਝੇ ਨਾ, ਜੇ ਦੱਸੋ ਸਮਝ ਲਓ ਇਸ ਗੱਲ ਨੂੰ, ਕਿਵੇਂ ਸਮਝ ਲੂ, ਉਹਦੇ ਕੋਲੋਂ ਬੁੱਧੀ ਹੋ ਰਹੀ ਹੈ ਸਮਝਣ ਵਾਲੀ, ਉਹ ਕੱਕਾ ਸਮਝ ਲੂ ਇਹ ਗੱਲ ਨੂੰ, ਉਹਦੇ ਕੋਲ ਬੁੱਧੀ ਕਿੱਥੇ, ਉਹ ਗੁੱਗੂ ਹੈ ਕੱਕਾ ਨੀ ਹੈਗਾ, ਉਹ ਕੱਕਾ ਤਾਂ ਲਵ ਜੇ ਬਹੁਤ ਭੈੜਾ, ਕੱਕੇ ਦੇ ਮੂਹਰੇ ਜਿੰਨੇ ਅੱਖਰ ਬਣਦੇ ਨੇ ਉਹ ਡਿਕਸ਼ਨਰੀ ਦੇਖ ਲਓ ਸਾਰੇ ਕਹੇ ਜੇ ਉਹਨਾਂ ਦੇ ਅਰਥ ਕੀ ਨੇ, ਕੱਕੇ ਦਾ ਨਾਮ ਨੀ ਰੱਖਦਾ ਛੇਤੀ ਕੋਈ, ਕੱਕੇ ਦਾ ਤਾਂ ਕੋਈ ਨਾਮ ਨੀ ਰੱਖਦਾ ਹੈ, ਕੱਕੇ ਨੇ ਤਾਂ ਘੁੰਗਰੂ ਵੱਜਦਾ, ਉਹਨਾਂ ਸ਼ਿਵਜੀ ਦੇ ਚੇਲਿਆਂ ਦੇ ਉਪਾਅ ਹੁੰਦਾ, ਲੱਕੜੂ ਬੰਨਿਆ ਹੁੰਦਾ, ਉਹ ਤੁਰਦਾ ਘੁੰਗਰੂ ਵੱਜਦਾ, ਇਹਦਾ ਵਜਾਇਆ ਵੱਜਦਾ ਕੱਕਾ, ਅਨਰ ਭੂਮ ਪੁਰਾਤਨ ਬੈਰਾ, ਜਿਨਕਾ ਮੂਹਾ ਕਰ ਘੰਟਾ ਹੁੰਦਾ ਉਹ ਵੀ ਵਜਾਇਆ ਵੱਜਦਾ, ਉਹ ਵੀ ਘੱਗੇ ਨਾਲੇ ਹੁੰਦਾ, ਘੁੰਗਰੂ ਵੀ ਘੱਗੇ ਨਾਲੇ ਹੁੰਦਾ, ਘਟਾ ਹੁੰਦੀ ਹੈ ਕਾਲੀ ਅਗਿਆਨਤਾ ਹੁੰਦੀ ਹੈ, ਇੱਕ ਲਫ਼ਜ਼ ਕਾਕੇ ਨੇ ਦੱਸੇ ਵਧੀਆ, ਜਿਨਕਾ ਮੂਹਾ ਕਰਤ ਜਗ ਘੇਰਾ, ਤਨ ਅਰ ਭੂਮ ਪੁਰਾਤਨ ਬੈਰਾ, ਜਿਨਕਾ ਮੂਹਾ ਕਰਤ ਜਗ ਘੇਰਾ, ਤਨ ਅਰ ਭੂਮ ਪੁਰਾਤਨ ਬੈਰਾ, ਤਨ ਅਰ ਭੂਮ ਪੁਰਾਤਨ ਬੈਰ ਹੈ, ਇਹਦੇ ਕਾਰਨ ਬੈਰ ਦਾ, ਤਨ ਅਰ ਭੂਮ ਪੁਰਾਤਨ ਬੈਰਾ, ਤਿਸਕਾ ਮੂਹਾ ਜਗਤ ਕਰ ਘੇਰਾ, ਉਹ ਸੰਸਾਰ ਇਹਦਾ ਘੇਰਾ ਕਰਦਾ ਕਰਦਾ ਬਣ ਜਾਂਦਾ, ਤੁਹਾਨੂੰ ਵੀ ਇੱਥੇ ਰਹਿ ਜਾਂਦਾ, ਭੂਮ ਵੀ ਇੱਥੇ ਰਹਿੰਦੀ ਹੈ, ਆਹ ਕਹਿ ਰਹੇ ਨੇ ਗੱਲ, ਉਹ ਸੰਸਾਰ ਇਹਨੂੰ ਘੇਰਾ ਕਰਦਾ ਮਰੀ ਜਾਂਦਾ, ਕਦੇ ਕਿਸੇ ਨੇ ਰਾਜ ਖੋਲਿਆ, ਕਦੇ ਕਿਸੇ ਨੇ ਉਹਨੇ ਮਰ ਜਾਣਾ, ਦੂਏ ਨੇ ਖੋਲਣ, ਹਾਂਜੀ।
मोह बाद अहंकार पसारा पसारा का था संसार मोह बाद अहंकार तीन चीजा का पसारा मोह बाद बाद आपसी झगड़ा और अहंकार ए पसारा सारा ही फैलिया होया सारिया के मनों में फैलिया है काम क्रोध जीता जग सारा सारा कामना ने इच्छावां ने क्रोध ने सारा संसार ए दो चीजा खावी ने सारे उते कामना त्याग नहीं सकता आदमी इच्छावां का त्याग नहीं कर सकता आदमी क्रोध का त्याग नहीं कर सकता।